ਪੁਰੰਦਰ ਨੇ ਕੱਢਤਾ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਦੋਸਤੋ ਸਾਡੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਨਾਲ ਜੋ ਵੀ ਸਾਡੇ ਚੈਨਲ 'ਤੇ ਨਵੇਂ ਆ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ। ਦੋਸਤੋ ਦੇਖ ਸਕਦੇ ਹੋ ਇਹ ਆ ਜੀ ਨਿਊ ਹੋਲੈਂਡ 36 ਸਪੈਸ਼ਲ ਐਡੀਸ਼ਨ ਆ, ਅਤੇ 12 ਫੁੱਟੀ ਟਰਾਲੀ, 12.5 ਟਰਾਲੀ ਆ, ਅਤੇ ਇਹ ਹੋ ਰਹੀ ਆ ਜੀ ਲੋਡ ਹੈ, ਅਤੇ ਮਸ਼ੀਨ ਜਿਸ ਟਰੈਕਟਰ ਇਹ ਪਿੱਛੇ ਪਾਈ ਹੋਈ ਆ ਉਹ ਹੈਗਾ ਜੀ ਹਿੰਦੁਸਤਾਨ, ਉਹ ਵੀ ਵੀਰਾਂ ਦਾ ਵਧੀਆ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ, ਓਰੀਜਨਲ ਪੇਂਟ ਕਰਵਾਇਆ ਹੋਇਆ ਸਾਰਾ ਟੂਬੇ ਦਾ, ਦੇਖ ਸਕਦੇ ਹੋ ਤੁਸੀਂ। ਬਾਕੀ ਸਾਊਂਡ ਬਹੁਤ ਵਧੀਆ ਆ ਰਿਹਾ ਉਹ ਟਰੈਕਟਰ ਦਾ। ਦੋਸਤੋ ਇੱਕ ਵਾਰ ਟਰਾਲੀ ਅਸੀਂ ਪੂਰੀ ਫੁੱਲ ਲੋਡ ਕਰਕੇ ਲੈ ਕੇ ਜਾਵਾਂਗੇ, ਦੇਖਦੇ ਹਾਂ ਵੀ ਟਰੈਕਟ ਜਿਹੜਾ ਹੋਲੈਂਡ ਆ ਕਿੰਨਾ ਕੁ ਜ਼ੋਰ ਮਾਰਦਾ। ਬਾਕੀ ਜੇ ਸੀ ਵੀ ਨਾਲੋਂ ਥੋੜ੍ਹਾ ਜਿਹਾ ਮਿੱਟੀ ਇਹਦੇ 'ਚ ਘੱਟ ਹੀ ਪੈਣੀ ਹੈ, ਕਿਉਂਕਿ ਜੇ ਸੀ ਜਿਹੜੀ ਠੋਸ ਮਿੱਟੀ ਹੁੰਦੀ ਹੈ ਅਤੇ ਇਹ ਹੁੰਦੀ ਹੈ ਫੁੱਲਣੀ ਥੋੜ੍ਹੀ ਜਿਹੀ, ਅਤੇ ਦੇਖ ਰਿਹਾ ਕਿ ਕੀ ਬਣਦਾ। ਟਰਾਲੀ ਅਸੀਂ ਪੂਰੀ ਫੁੱਲ ਲੋਡ ਕਰਕੇ ਲੈ ਕੇ ਜਾਵਾਂਗੇ ਇੱਥੋਂ, ਅਤੇ ਜ਼ੋਰ ਦੇ ਟਰੈਕਟਰ ਕਿੰਨਾ ਕੁ ਮਾਰਦਾ, ਚੈੱਕ ਕੇ ਕਿੱਥੇ ਮੋੜ ਆ, ਉੱਥੇ ਥੋੜ੍ਹਾ ਜਿਹਾ ਗਿੱਲਾ ਖਾਂਗਾ ਉੱਥੇ ਵੀ ਕਰੋਸ ਕਰਕੇ ਦੇਖਾਂਗੇ। ਅਤੇ ਬਾਕੀ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ, ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਤੋਂ ਦੇਖ ਸਕਦੇ ਹੋ ਤੁਸੀਂ ਜੋ ਆਪਣੀ ਟਰਾਲੀ ਹੈ ਲਗਭਗ ਲੋਡ ਹੋ ਚੁੱਕੀ ਆ, ਅਤੇ ਇਹਦੇ ਉੱਪਰ ਅਸੀਂ ਹੋਰ ਮਿੱਟੀ ਪਾਉਣ ਦੀ ਥੋੜ੍ਹੀ ਥੋੜ੍ਹੀ ਕੋਸ਼ਿਸ਼ ਆ ਕਿ ਟਰਾਲੀ 'ਚ ਵਧੀਆ ਤਰੀਕੇ ਦੇ ਨਾਲ ਲੋਡ ਹੋਵੇ। ਅਤੇ ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਅੱਗੇ ਤੁਹਾਨੂੰ ਅਸੀਂ ਸਕੋਰ 340 ਇੰਚ ਦਿਖਾਵਾਂਗੇ ਕਾਰਨਾਮੇ ਪੂਰੇ। ਬੈਗੀ ਮਰਵਾਈ ਜ਼ੋਰ ਮੜਾ ਆ, ਫੇਰ ਫਸ ਗਿਆ। ਬੈਗ ਨਹੀਂ ਗਈ ਇਹ ਮੇਰੇ ਵੀਰੋ, ਹੈਗਾ ਸਕਾਊਟ 340 ਕੱਲ ਵਾਲਾ। ਬੈਗ ਕਰਕੇ ਹੀ ਹੈਲਦੀ ਨਹੀਂ ਜਮਾਂ, ਅੱਗੇ ਪਿੱਛੇ ਜਮੀ ਨਹੀਂ ਹੁੰਦੀ। ਦੇਖ ਕਰੀ ਛੁੱਟੀ ਟੋਜਨ ਪਾਈ ਪਾਈ, ਬੜਾ ਜ਼ੋਰ ਤਾਂ ਲਵਾ ਯਾਰ, 15 ਤੋਂ ਜਮੀ ਹਿੰਮਤ ਹਾਰ ਗਿਆ। ਮਾਰ ਚੋ ਛੱਜਾ ਮੂਰ ਨੂੰ, ਮੂਰ ਨੂੰ ਪਿੱਛੇ ਆਂਟ ਲੱਗ ਗਈ। ਵੀਰੋ ਮੈਨੂੰ ਲੱਗਦਾ ਟੋਚਨ ਹੈ ਨਹੀਂ, ਤੇ ਬੰਦੇ ਖੜੇ ਦੇਖੀ ਜਾਂਦੇ ਆ, ਤੇ ਟੋਚਨ ਦਾ ਜਦੋਂ ਪ੍ਰਬੰਧ ਹੋਇਆ ਉਦੋਂ ਇਹ ਕੱਢਦਾ ਦਿਖਾਵਾਂਗੇ ਤੁਹਾਨੂੰ। ਡਰਾਈਵਰ ਵੀਰ ਨਾਲ ਗੱਲ ਕਰਦੇ ਆ ਵੀ ਕਿਵੇਂ ਫਸੀ ਇਹ ਵੀਰ। ਬਾਈ ਗਾਰਾ ਵਾਲਾ ਸੀਗਾ ਟਰਾਲੀ, ਬੈਗ ਨਹੀਂ ਖੜੀ ਯਾਰ, ਬੈਗ ਨਹੀਂ ਹੋਈ, ਗਿੱਲਾ ਹੋਇਆ ਹਨਾ, ਦਲ ਦਲ ਬਣੀ ਪਈ ਆ। ਤੇ ਹੁਣ ਫਿਰ ਟੋਜਨ ਦਾ ਕਰਿਆ ਹੀ ਲਾ ਸਾਰੀ ਪੈ। ਹੋ ਗਿਆ ਡਾਟਾ ਅੰਦਰ ਨੇ ਕੱਢਤਾ ਸੀ, ਨਿਕਲ ਗਿਆ ਨਿਕਲ ਗਿਆ।
भैन का यार जान बढ़ी जाता थोड़े का सोई भैन यार दी चाली है सोई चाली भी है बड़ा चंद्रा दिखी है ਛੱਡਣਾ ਸੀ ਕੋਈ ਨਾ ਫੇਰ ਬਣਾਈ ਦਾ ਪਾਣੀ ਜਾ ਕੇ ਇਹਨੇ ਹੀ ਨਹੀਂ ਖੜਦਾ ਇਹ ਲਾਈ ਲਾ ਲੈ ਆੜੇ ਮੇਰੇ ਸਰ ਤੂੰ ਵੀ ਆ ਕੇ ਪਾਣੀ ਪਾਣੀ